ਕੱਲ ਸ਼ਾਮ ਮੁਕਤਸਰ ਦੇ ਕੋਟਕਪੂਰਾ ਰੋਡ ਸਥਿਤ ਬਸਤੀ ਵਿੱਚ ਇੱਕ ਘਰ ਵਿੱਚ ਸਫਾਈ ਦਾ ਕੰਮ ਕਰਦੇ ਹੋਏ ਦੋ ਨੌਜਵਾਨਾਂ ਨੂੰ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆਉਣ ਕਾਰਨ ਬੁਰੀ ਤਰ੍ਹਾਂ ਚੁੱਸ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਫਰੀਦਕੋਟ ਦੇ ਹਸਪਤਾਲ ਵਿਖੇ ਭੇਜ ਦਿੱਤਾ ਗਿਆ। ਦਰਅਸਲ ਇਹ ਦੋਵੇਂ ਨੌਜਵਾਨ ਚਮਕੌਰ ਸਿੰਘ ਦੇ ਘਰ ਸਫਾਈ ਦਾ ਕੰਮ ਕਰ ਰਹੇ ਸਨ। ਛੱਤ ਤੇ ਕੰਮ ਕਰਦੇ ਹੋਏ ਇਹ ਦੋਵੇਂ ਨੌਜਵਾਨ ਉੱਥੋਂ ਦੀਆਂ ਲੰਘਦੀਆਂ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆ ਗਏ, ਜਿਸ ਤੋਂ ਬਾਅਦ ਬਹੁਤ ਜ਼ੋਰ ਦੀ ਧਮਾਕਾ ਹੋਇਆ, ਜਿਸ ਨਾਲ ਛੱਤ ਤੇ ਬਣੇ ਹੋਏ ਕਮਰੇ ਦੇ ਵਿੱਚ ਪਏ ਸਮਾਨ ਨੂੰ ਵੀ ਅੱਗ ਲੱਗ ਗਈ ਅਤੇ ਪੂਰੇ ਘਰ ਦੀ ਵਾਇਰਿੰਗ ਵੀ ਖਰਾਬ ਹੋ ਗਈ। ਰੰਗ ਕਰੀ ਜਾਂਦੇ ਸੀ, ਬੁਰਸ਼ ਲੱਗ ਗਿਆ ਤਾਰਾਂ ਨੂੰ ਜੀ, ਤੇ ਉਹਦਾ ਪਟਾਕਾ ਤਾਰ ਨਾਲ ਪੈ ਗਿਆ ਜੀ, ਸਾਰਾ ਘਰ ਨੂੰ ਅੱਗ ਲੱਗ ਗਈ ਜੀ। ਤੇ ਮੈਂ ਰੋਜ਼ ਚਾਹ ਬਣਾਈ ਜਾਂਦੀ ਸੀ, ਮੈਂ ਵੀ ਰੌਲਾ ਪਾਇਆ ਬਾਰੀ ਵਿੱਚ ਦੀ, ਹਾਂਜੀ ਰੌਲਾ ਪਾਇਆ ਵੀ ਮੈਨੂੰ ਬਚਾ ਲਓ। ਬਹੁਤ ਜਣੇ ਇਕੱਠੇ ਹੋ ਗਏ, ਪਰ ਜਲਦੀ ਜਲਦੀ ਉਹਨਾਂ ਨੇ ਪੌੜੀ ਲਾਈ, ਫਿਰ ਉਤਰੀ ਮੰਜ਼ਿਲ 'ਚ ਸੀ ਮੈਂ, ਉਹਨਾਂ ਨੇ ਮੈਨੂੰ ਬਾਰੀ ਵਿੱਚ ਦੀ ਕੱਢਿਆ ਜੀ। ਤੇ ਉਹ ਜਿਹੜੇ ਰੰਗ ਕਰਦੇ ਸੀਗੇ ਬੱਚੇ, ਉਹਨਾਂ ਦਾ ਕੀ ਮਸਲਾ, ਉਹਨਾਂ ਨੂੰ ਕੀ ਹੋਇਆ? ਉਹਨਾਂ ਨੂੰ ਜੀ ਉਹਨਾਂ ਨੂੰ ਅੱਗ ਲੱਗ ਗਈ ਜੀ, ਥੋੜ੍ਹਾ ਇੱਥੇ ਦਾਖਲ ਕੀਤਾ ਜੀ। ਨਹੀਂ, ਤਾਰਾਂ ਉੱਪਰੋਂ ਨੀਵੀਆਂ ਹੈ ਜੀ, ਤਾਰਾਂ ਤਾਂ ਇੰਨੀਆਂ ਨੀਵੀਆਂ ਵੀ ਉੱਥੋਂ ਬਸ ਬੁਰਸ਼ ਲੱਗਣ ਨਹੀਂ, ਥੋੜ੍ਹਾ ਬਹੁਤ ਉਹ ਪਤਾ ਨਹੀਂ ਲੱਗ ਗਿਆ ਬੁਰਸ਼, ਉਸੇ ਨਾਲ ਪਟਾਕਾ ਪੈ ਗਿਆ ਜੀ, ਖਿੱਚ ਲਿਆ ਬੁਰਸ਼ ਨੂੰ ਉਹਨਾਂ ਨੇ ਤਾਰਾਂ ਨੇ। ਹਾਂਜੀ, ਕੰਮ ਕਰ ਰਹੇ ਸੀ ਦੋ ਮੰਜ਼ਿਲ 'ਤੇ, ਅਤੇ ਉੱਪਰ ਕੁਦਰਤੀ ਤਾਰਾਂ ਲੱਗਦੀਆਂ ਸੀ, ਉਹਨਾਂ ਦਾ ਆਪਸ 'ਚ ਸਰਕਟ ਹੋਣ ਦੀ ਵਜ੍ਹਾ ਕਾਰਨ ਘਰ 'ਚ ਅੱਗ ਲੱਗੀ ਅਤੇ ਦੋਵਾਂ ਦਾ ਮੁੰਡਿਆਂ ਦਾ ਜਲਣ ਹੋਇਆ, ਜੋ ਕਿ ਬੜੀ ਮੁਸ਼ਕਿਲ ਨਾਲ ਕੱਢੇ ਘਰੋਂ। ਅਤੇ ਦੂਸਰੇ ਦੀ ਪੇ ਠੀਕ ਹੈ, ਉਹ ਦੂਜੇ ਹੋਸਪਿਟਲ ਦੇ ਵਿੱਚ ਆ, ਉੱਧਰ ਹਾਲੇ ਆਪਾਂ ਗਏ ਨਹੀਂ ਆ, ਕਿਉਂਕਿ ਉੱਧਰ ਦੂਜੇ ਜਿਨ੍ਹਾਂ ਦੇ ਘਰ ਕੰਮ ਕਰ ਰਹੇ ਸੀ ਉਹ ਭੱਜ ਗਏ ਹੋਏ ਆ। ਅਤੇ ਇਹਨਾਂ ਤੁਹਾਡੀ ਕੋਈ ਰਿਸ਼ਤੇਦਾਰੀ? ਹਾਂਜੀ, ਇਹ ਮੇਰੇ ਰਿਲੇਟਿਵ ਆ ਅਤੇ ਮੇਰੇ ਸਾਲਾ ਜੀ ਹੈ। ਕੀ ਨਾਮ ਤੁਹਾਡਾ ਜੀ? ਰਜਿੰਦਰ ਕੁਮਾਰ। ਮੁਕਤਸਰ ਤੋਂ ਤਰਸੇਮ ਸਿੰਘ ਟੁੱਡੀ ਦੀ ਰਿਪੋਰਟ, ਜਗਤ ਸੇਵਕ, ਵੈਬ ਟੀਵੀ।